सत श्री अकाल जी सारिआं नूं। मेरे वल्लों सतगुरु क्लासिस दे ऑनलाइन प्लेटफॉर्म ते तुहाडा सब दा स्वागत है। स्टूडेंट्स, अज तो आपां पजल दी सीरीज़ शुरू करांगे और इस पजल दे विच आपां डेली दा एक अजिहा पजल करिया करांगे जिहड़ा किसी ना किसी लास्ट ईयर एग्जाम दे विच रिपीट होया होवे। तां इह ओह वाले सारे पजल होणगे जो वाकई किसी ना किसी पेपर दे विच आए होणगे। तो और जिहड़ा सैक्शन है ओह मोस्ट इंपोर्टेंट है पंजाब दे आउण वाले एग्जाम दे विच। लाइक तुसीं अगर नैब तहसीलदार की तैयारी कर रहे हो या तुसीं पीपीएससी की तैयारी कर रहे हो तो इन एग्जाम दे विच ये जरूर पूछा जाएगा। तुसीं मेरे नाल नाल पजल नूं अटैम्प्ट करना है, चाहे वीडियो नूं पॉज करके अटैम्प्ट कर दो या मैं नाल नाल क्वेश्चन रीड करूँगा तो तुसीं उहनूं बनाउणा शुरू कर दिओ। लेट से कि किसी नहीं पता कि पजल नूं बनाउणा किवें आ तो प्रोसैस मेरे तो इस एक बार समझ ले तो नैक्सट पजल जो भी होएगा जो तुम मेरे नाल आप ड्रॉ कराओगे तो तुम एक गल देखो अगर तुम पजल सही समझ आ गया तो पांच क्वेश्चन है जिहड़े तुहाडे बड़े आराम नाल इस नूं देखदे हुए अटैम्प्ट हो जाएंगे। ठीक है जी, तो आपां ड्रॉ करना शुरू करते हैं। फर्स्ट ऑफ ऑल तुम काउंट करो भी नंबर ऑफ परसन किन्ने हैं। तो जे मैं नंबर ऑफ परसन काउंट करा तो ए तो लैके एच तक मतलब अपने को अठ परसन है तो मैं इन्हों अठ परसन एक साइड तो इधर लिख लेना। ठीक है, तो मैं इतने लिखना शुरू कर दाँ। आपां अठ दे अठ परसन के नाम लिख ली। उस तो बाद एक छोटी जी उन्हें डिवीजन कर दो। तुसी कॉपी पेन यूज़ कर रहे होंगे तो तुहानू बहुत घट टाइम लगेगा, क्यों क्योंकि नहीं तो ना डाटा मर्ज नहीं हुंदा, आपनू आपनू याद रह जांदा भी किहड़ी फिगर आपां कित्थे पुट करनी है। उस तो बाद ईजली आपां पजल नू ड्रॉ कर सकते हैं। ठीक है जी, तो आपां इहनू एवें लाइनिंग लगाती प्रोपर और उस तो बाद इहदी इक डिवीजन होर कर दी अकॉर्डिंग टू क्वेश्चन। हुण देखो डी लाइक बैडमिंटन, डी नू की पसंद है बैडमिंटन तो डी दे सामने जो उसनू पसंद है वह लिख दो। डी नू पसंद है बैडमिंटन तो मैं बी ए डी डोट लिखता। एंड ई डज नॉट स्टडी इन आइदर एटथ और टेंथ। देखो टोटल क्लासिस कितनी है, एटथ है, नाइनथ है, टेंथ है, वह एटथ च भी नहीं पढ़ता तो टेंथ च भी नहीं पढ़ता। इहदा मतलब डी किस स्टैंडर्ड दे विच स्टडी कर रहा होएगा तो डी है जिहड़ा वह अपने नाइनथ स्टैंडर्ड दे विच स्टडी कर रहा होएगा। ठीक है, उस तो बाद ही एच इज़ फेवरेट स्पोर्ट इज़ होकी। एच की जिहड़ी फेवरेट स्पोर्ट है वह की है, होकी है। तो एच एच की फेवरेट स्पोर्ट आप लिख ली होकी, इत लिख लिया एच होकी। ठीक है, उस तो बाद एंड ही स्टडीज़ इन टेंथ स्टैंडर्ड विद ओनली बी अमंग दैम। एच जी उनकी फेवरेट स्पोर्ट होकी है और वो टेंथ स्टैंडर्ड के स्टडी करता है जिंदे नाल सिर्फ बी है, मतलब एच तो बी ही अजे दो परसन हो गए जे टेंथ स्टैंडर्ड के स्टडी करते हो गए तो बाकी है जोड़े हूँ रह गए जो एटथ के हो गए जो नाइनथ के हो गए। ठीक है, ओनली आ जोड़ा वर्ड है ना बहुत इंपोर्टेंट है। ओनली बी का मतलब यह है कि सिर्फ जोड़ा टेंथ के सिर्फ दो ही बच्चे पढ़ते हैं, एक तो एच पढ़ता है एंड दूसरा बी पढ़ता है। ठीक है, ए लाइक्स वॉलीबॉल, ए नू की पसंद है वॉलीबॉल पसंद है तो आप इतने लिख लें ए नू पसंद है वॉलीबॉल। ठीक है, वॉली मैं जस्ट शॉर्ट च वॉली लिख लें। ठीक है, और नैक्सट चीज़ उन्हें गल कही है एंड डज नॉट स्टडी इन द सेम स्टैंडर्ड इन विच ई स्टडीज़। ए है जिहड़ा वो ई दे नाल स्टडी कदे नहीं करता, ए है जिहड़ा वो ई दे नाल स्टडी नहीं करता। ठीक है, उस तो बाद एफ स्टडीज़ इन एटथ स्टैंडर्ड, एफ है जिहड़ा वो एटथ स्टैंडर्ड च स्टडी करता है, एफ एटथ स्टैंडर्ड च स्टडी करता है। आपां ए वी नोट कर लिया। उस तो बाद नैक्सट देखो एंड हिज फेवरेट स्पोर्ट इज़ फुटबॉल, तो एफ की फेवरेट स्पोर्ट अगर फुटबॉल है तो आप इतने एफ ए टी फुट लिख के। ठीक है, उस तो बाद नैक्सट देखो जी डज नॉट स्टडी इन द सेम स्टैंडर्ड इन विच सी स्टडीज़। जी तो सी सेम स्टैंडर्ड स्टडी नहीं करते तो तुम की करो जी के सामने सी लिख के क्रॉस ला दो, अगेन सी के सामने जी लिख के क्रॉस ला दो, मतलब एक याद रह जाएगा तुम्हें भी सी जी दे नाल नहीं करता, इधर भी सी जी दे नाल नहीं स्टडी करता। ठीक है, उस तो बाद नन ऑफ द स्टूडेंट स्टडिंग इन नाइनथ स्टैंडर्ड लाइक क्रिकेट और बास्केटबॉल। जिहड़ा नाइनथ स्टैंडर्ड का स्टूडेंट है उन्होंने क्रिकेट तो बास्केटबॉल नहीं पसंद, इहदा मतलब एट स्टैंडर्ड के स्टूडेंट नूं क्रिकेट तो बास्केटबॉल पसंद है। ठीक है जी, क्रिकेट तो बास्केटबॉल एटथ स्टैंडर्ड के स्टूडेंट नूं पसंद है। बी नू की पसंद है, बी नू टेबल टैनिस पसंद है, तो बी की वैल्यू भी इतने फुल होगी, मैं टी टी मतलब टेबल टैनिस इतने मैं लिखता। ठीक है, उस तो बाद जी नू लॉन टैनिस कदे नहीं पसंद, कहना जी नू लॉन टैनिस नहीं पसंद तो आप अगेन इतने जी दे सामने एल टी लिख के मतलब लॉन टैनिस हो गया तो आप इतने क्रॉस लाता। आ डाटा से जो अपने को गिवन दिता से।
ਹੁਣ ਉਹਨੇ ਪਹਿਲਾ ਕੁਐਸਚਨ ਕੀ ਪੁੱਛਿਆ, ਸੀ ਦੀ ਫੇਵਰੇਟ ਸਪੋਰਟ ਕੀ ਹੈ। ਦੇਖੋ ਸੀ ਦੀ ਫੇਵਰੇਟ ਸਪੋਰਟ ਨੂੰ ਆਪਾਂ ਨੂੰ ਕੰਪਲੀਟ ਕਰਨ ਦੇ ਲਈ ਸੀ ਦਾ ਆਪਣੇ ਕੋਲ ਡਾਟਾ ਹੋਣਾ ਜ਼ਰੂਰੀ ਹੈ। ਆਪਾਂ ਪਹਿਲਾਂ ਏ ਅਤੇ ਈ ਨੂੰ ਕੰਪਲੀਟ ਕਰ ਲਈਏ। ਏ ਅਤੇ ਈ ਨੂੰ ਅਗਰ ਜਦੋਂ ਮੈਂ ਕੰਪਲੀਟ ਕਰਨ ਲੱਗੂੰਗਾ ਨਾ, ਤਾਂ ਉਹ ਕਹਿੰਦਾ ਏ ਅਤੇ ਈ ਕਦੇ ਵੀ ਮੈਚ ਨਹੀਂ ਕਰਦੇ। ਮਤਲਬ ਹੁਣ ਤੁਸੀਂ ਆਪ ਦੇਖੋ, ਅਗਰ ਜੀ ਨੂੰ ਲੋਨ ਟੈਨਿਸ ਨਹੀਂ ਪਸੰਦ, ਤਾਂ ਫਿ ਜਿਹੜੀਆਂ ਸਟੇਟਮੈਂਟ ਪੈਂਡਿੰਗ ਹੈ 1, 2 ਅਤੇ 3 ਜਗ੍ਹਾ 'ਤੇ ਆਪਾਂ ਨੂੰ ਫਿਲ ਕਰਨਾ ਹੈ। ਇਹਦਾ ਮਤਲਬ ਕ੍ਰਿਕਟ ਅਤੇ ਬਾਸਕਿਟਬਾਲ ਹੈ ਜਿਹੜੇ ਉਹ ਜੀ ਨੂੰ ਪਸੰਦ ਹੋਣਗੇ। ਜੀ ਦੇ ਵਿੱਚੋਂ ਵੀ ਜਾਂ ਤਾਂ ਉਹਦੇ ਕੋਲ ਕ੍ਰਿਕਟ ਹੋਏਗਾ ਜੀ ਕੋਲ, ਜਾਂ ਉਹਦੇ ਕੋਲ ਬਾਸਕਿਟਬਾਲ ਹੋਏਗਾ। ਸੀ ਬੀ ਮਤਲਬ ਕ੍ਰਿਕਟ ਜਾਂ ਬਾਸਕਿਟਬਾਲ, ਔਰ ਕਲਾਸ ਉਹਦੀ 8th ਹੋਏਗੀ। ਠੀਕ ਹੈ, ਹੁਣ ਆ ਜਿਹੜਾ ਜੀ ਆ ਉਹ ਕਦੇ ਵੀ ਸੀ ਨਾਲ ਨਹੀਂ ਕਰਦਾ ਨਾ। ਉਹਨੇ ਆਪਣੇ ਇੱਥੇ ਆਪਣੇ ਕੋਲ ਗੱਲ ਕਹੀ ਸੀ, ਤੁਸੀਂ ਇੱਥੇ ਸਟੇਟਮੈਂਟ 'ਚ ਆਪਣੇ ਕੋਲ ਲਿਖਿਆ ਸੀ, ਡੀ ਜੀ ਡਜ਼ ਨੋ ਸਟੱਡੀ ਇਨ ਦਾ ਸੇਮ ਸਟੈਂਡਰਡ ਇਨ ਵਿੱਚ ਸੀ ਸਟੱਡੀ। ਇਹਦਾ ਮਤਲਬ ਜੇ ਜੀ ਜੀ ਹੈ 8th 'ਚ ਪੜ੍ਹ ਰਿਹਾ, ਤਾਂ ਇਹਦਾ ਮਤਲਬ ਸੀ ਹੈ ਜਿਹੜਾ ਉਹ 9th 'ਚ ਪੜ੍ਹੇਗਾ। ਠੀਕ ਹੈ, ਆਪਾਂ ਸੀ ਦਾ ਵੀ ਲਿਖ ਲਿਆ ਵੀ 9th 'ਚ ਪੜ੍ਹੇਗਾ। ਹੁਣ ਤੁਸੀਂ ਦੇਖੋ, ਅਗਰ ਜੀ ਹੈ ਜਿਹੜਾ ਉਹ ਕ੍ਰਿਕਟ ਅਤੇ ਬਾਸਕਿਟਬਾਲ ਪਸੰਦ ਹੈ ਉਹਨਾਂ ਨੂੰ, ਤਾਂ ਈ ਹੈ ਜਿਹੜਾ ਉਹ ਏ ਦੇ ਨਾਲ ਸਟੱਡੀ ਨਹੀਂ ਕਰਦਾ। ਲਿਖਿਆ ਉਹਨਾਂ ਨੇ ਈ ਹੈ ਏ ਨਾਲ ਸਟੱਡੀ ਨਹੀਂ ਕਰਦਾ। ਔਰ ਜੇ ਨਹੀਂ ਕਰਦਾ ਤਾਂ ਆਪਣੇ ਕੋਲ ਦੇਖਿਆ ਜਾਵੇ ਤਾਂ ਸਿਰਫ ਈ ਦੀ ਹੀ ਪੈਂਡਿੰਗ ਹੈ, ਜਿੱਥੇ ਮੈਂ ਅਗਰ 8th ਲਿਖਾਂ ਤਾਂ ਉਹਦੇ ਨਾਲ ਮੈਂ ਫਿਰ ਕ੍ਰਿਕਟ ਅਤੇ ਬਾਸਕਿਟਬਾਲ ਫਿਲ ਕਰ ਸਕਦਾ। ਮੇਰੀ ਗੱਲ ਸਮਝੋ, ਕਿਉਂਕਿ ਆਪਾਂ ਆ ਦੋਨੋਂ ਚੀਜ਼ਾਂ ਨੇ ਇਕੱਠੀਆਂ ਆਉਣੀਆਂ, ਵੀ ਕ੍ਰਿਕਟ ਜਾਂ ਬਾਸਕਿਟਬਾਲ ਦੇ ਨਾਲ 8th ਨੰਬਰ ਹੈ ਜਿਹੜਾ ਇਕੱਠਾ ਚੱਲਣਾ। ਜੇ ਮੈਂ ਕ੍ਰਿਕਟ ਅਤੇ ਬਾਸਕਿਟਬਾਲ ਕਿਤੇ ਹੋਰ ਪੁੱਟ ਕਰਦਾ, ਤਾਂ ਇਹਦਾ ਮਤਲਬ ਮੈਨੂੰ ਨਾਲ ਇਸ ਸਾਈਡ 'ਤੇ ਵੀ ਜਗ੍ਹਾ ਚਾਹੀਦੀ ਹੈ, ਕਲਾਸ ਵਾਲੀ ਸਾਈਡ 'ਤੇ ਨਹੀਂ ਮਿਲੀ। ਦੇਖੋ 8th ਦੇ 3 ਹੋ ਗਏ, 9th ਦੇ 2 ਹੋ ਗਏ, ਤਾਂ 9th ਦਾ ਵਾਲੀਬਾਲ 3rd ਉੱਪਰ ਟੋਪ 'ਤੇ ਆ ਜਾਏਗਾ। ਠੀਕ ਹੈ, ਇਹ ਆਪਣੇ ਕੋਲ ਇੱਕ ਸਾਈਡ ਦਾ ਡਾਟਾ ਤਿਆਰ ਹੋ ਗਿਆ। ਹੁਣ ਦੇਖੋ ਕ੍ਰਿਕਟ ਬਾਸਕਿਟਬਾਲ, ਕ੍ਰਿਕਟ ਬਾਸਕਿਟਬਾਲ, ਅਤੇ ਸੀ ਦਾ ਬਚਿਆ ਕਿ ਜੋ ਆਪਣੇ ਕੋਲ ਥੱਲੇ ਕਿਹਾ ਸੀ ਐੱਲ ਟੀ, ਆਪਾਂ ਇੱਥੇ ਲਿਖ ਦਿੰਦੇ ਹਾਂ ਐੱਲ ਟੀ ਦਾ ਮਤਲਬ ਲੋਨ ਟੈਨਿਸ ਹੈ ਜਿਹੜਾ ਉਹ ਸੀ ਨੂੰ ਪਸੰਦ ਹੈ। ਠੀਕ ਹੈ, ਹੁਣ ਆਪਾਂ ਨੂੰ ਜੋ ਜੋ ਗੱਲਾਂ ਕਹੀਆਂ ਸੀ ਉਹ ਕੰਪਲੀਟ ਹੁੰਦੀਆਂ, ਵੀ ਸੀ ਅਤੇ ਜੀ ਕਦੇ ਵੀ ਸੇਮ ਸਟੈਂਡਰਡ 'ਚ ਸਟੱਡੀ ਨਹੀਂ ਕਰਦੇ, ਈ ਅਤੇ ਏ ਵੀ ਸੇਮ ਸਟੈਂਡਰਡ 'ਚ ਸਟੱਡੀ ਨਹੀਂ ਕਰਦੇ। ਆਪਣਾ ਜਿਹੜਾ ਪਜ਼ਲ ਹੈ ਉਹ ਬਣ ਕੇ ਤਿਆਰ ਹੈ। ਫਸਟ ਆਪਾਂ ਕਰਦੇ ਹਾਂ, ਵੱਟ ਇਜ਼ ਦਾ ਸੀ ਇਜ਼ ਫੇਵਰੇਟ ਸਪੋਰਟ। ਕਹਿੰਦਾ ਸੀ ਦੀ ਫੇਵਰੇਟ ਸਪੋਰਟ ਕੀ ਹੈ? ਦੇਖੋ ਸੀ ਦੀ ਫੇਵਰੇਟ ਸਪੋਰਟ ਲੋਨ ਟੈਨਿਸ ਹੈ, ਤਾਂ ਇਹਦਾ ਮਤਲਬ ਆਪਸ਼ਨ ਨੰਬਰ ਬੀ ਹੈ ਜਿਹੜੀ ਉਹ ਬਿਲਕੁਲ ਕਰੈਕਟ ਹੁੰਦੀ ਹੈ, 2 ਨੰਬਰ ਆਪਸ਼ਨ। ਸੈਕਿੰਡ ਹੈ, ਵੱਟ ਇਜ਼ ਈਜ਼ ਫੇਵਰੇਟ ਸਪੋਰਟ, ਈ ਦੀ ਜਿਹੜੀ ਫੇਵਰੇਟ ਸਪੋਰਟ ਕੀ ਹੈ? ਹੁਣ ਜਾਂ ਤਾਂ ਇਹ ਕ੍ਰਿਕਟ ਈ ਨੂੰ ਪਸੰਦ ਹੈ, ਜਾਂ ਇੱਥੇ ਬਾਸਕਿਟ ਹੈ ਨਾ, ਬਾਸਕਿਟਬਾਲ ਪਸੰਦ ਹੈ। ਕ੍ਰਿਕਟ ਅਤੇ ਬਾਸਕਿਟਬਾਲ ਦੇ ਵਿੱਚੋਂ ਅਗਰ ਮੈਂ ਦੇਖਾਂ ਤਾਂ ਈ ਦੇ ਅਕੋਰਡਿੰਗ ਉਹਨਾਂ ਨੇ ਕਹਿੰਦਾ ਕ੍ਰਿਕਟ ਅਤੇ ਬਾਸਕਿਟਬਾਲ ਦੋਨਾਂ 'ਚੋਂ ਇੱਕ ਪਸੰਦ ਹੈ। ਇੱਕ ਪਸੰਦ ਹੈ, ਤਾਂ ਇਹਦਾ ਮਤਲਬ ਮੈਂ ਫਿਰ ਕਿਸ ਕੁਐਸਚਨ ਆਪਸ਼ਨ ਵੱਲ ਮੂਵ ਕਰੂੰਗਾ? ਮੈਂ ਆਪਸ਼ਨ ਨੰਬਰ 4 ਵੱਲ ਮੂਵ ਕਰੂੰਗਾ, ਵੀ ਮੇਰਾ ਡਾਟਾ ਇਨਐਡੀਕੁਏਟ ਆ ਰਿਹਾ। ਠੀਕ ਹੈ, ਉਸ ਤੋਂ ਬਾਅਦ ਇਨ ਵਿੱਚ ਸਟੈਂਡਰਡ ਡਜ਼ ਜੀ ਸਟੱਡੀ, ਜੀ ਹੈ ਜਿਹੜਾ ਉਹ ਕਿਹੜੀ ਸਟੈਂਡਰਡ ਦੇ ਵਿੱਚ ਸਟੱਡੀ ਕਰਦਾ? ਤਾਂ ਅਗੇਨ ਜੇ ਆਪਾਂ ਦੇਖੀਏ, ਜੀ ਹੈ ਜਿਹੜਾ ਉਹ ਆਪਾਂ ਨੂੰ ਇਹ ਗੱਲ ਕਲੀਅਰ ਹੋਇਆ ਕਿ ਜੀ ਹੈ ਜਿਹੜਾ 8th ਸਟੈਂਡਰਡ ਦੇ ਵਿੱਚ ਸਟੱਡੀ ਕਰਦਾ, ਤਾਂ 8th ਸਟੈਂਡਰਡ ਆਪਣਾ ਆਨਸਰ ਆ ਗਿਆ। ਉਸ ਤੋਂ ਬਾਅਦ ਵਿੱਚ ਆਫ ਦਾ ਫੋਲੋਇੰਗ ਕੰਬੀਨੇਸ਼ਨ ਆਫ ਦਾ ਸਟੂਡੈਂਟ ਸਟੈਂਡਰਡ ਸਪੋਰਟ ਇਜ਼ ਨੋਟ ਕਰੈਕਟ। ਕਹਿੰਦਾ ਕਿਹੜਾ ਕੰਬੀਨੇਸ਼ਨ ਹੈ ਜਿਹੜਾ ਸਟੂਡੈਂਟ ਦਾ ਉਹਨਾਂ ਦੀ ਸਟੈਂਡਰਡ, ਮਤਲਬ ਕਿਹੜੀ ਕਲਾਸ 'ਚ ਪੜ੍ਹਦੇ ਆ ਅਤੇ ਉਹਨਾਂ ਦੀ ਫੇਵਰੇਟ ਸਪੋਰਟ ਦਾ ਨਹੀਂ ਕਰੈਕਟ? ਜੀ 8th ਵਾਲੀਬਾਲ, ਜੀ 8th ਬਾਸਕਿਟਬਾਲ। ਠੀਕ ਹੈ, 8th 'ਚ ਤਾਂ ਪੜ੍ਹਦਾ, ਲੇਕਿਨ ਜਾਂ ਉਹਨੂੰ ਬਾਸਕਿਟਬਾਲ ਪਸੰਦ ਹੈ ਜਾਂ ਉਹਨੂੰ ਜਿਹੜਾ ਉਹ ਕ੍ਰਿਕਟ ਪਸੰਦ ਹੈ, ਮਤਲਬ ਉਹ ਵਾਲੀਬਾਲ ਕਦੇ ਨਹੀਂ ਹੋ ਸਕਦਾ। ਆਪਾਂ ਬਾਕੀ ਵੀ ਚੈੱਕ ਕਰ ਲੈਂਦੇ ਹਾਂ, ਬੀ 8th ਫੁੱਟਬਾਲ, ਐੱਫ 8th ਫੁੱਟਬਾਲ, ਐੱਫ 8th ਫੁੱਟਬਾਲ, ਮਤਲਬ ਬੀ ਬਿਲਕੁਲ ਸਹੀ ਹੈ, ਸੈਕਿੰਡ ਨੰਬਰ ਆਪਸ਼ਨ ਬਿਲਕੁਲ ਸਹੀ ਹੈ। ਫਿਰ 3rd ਆਇਆ ਡੀ 9th ਬੈਡਮਿੰਟਨ, ਡੀ 9th ਬੈਡਮਿੰਟਨ ਆ ਵੀ ਸਹੀ ਹੈ। ਐੱਚ 10th ਹੋਕੀ, ਐੱਚ 10th ਹੋਕੀ ਬਿਲਕੁਲ ਸਹੀ ਹੈ। ਮਤਲਬ ਐੱਚ ਦਾ ਕੀ ਆ ਗਿਆ? ਫਸਟ ਆ ਗਿਆ। ਫਸਟ ਕਿਉਂ ਆਇਆ? ਕਿਉਂਕਿ ਜੀ ਹੈ ਜਿਹੜਾ 8th ਤਾਂ ਪੜ੍ਹਦਾ, ਲੇਕਿਨ ਉਹਨੂੰ ਕ੍ਰਿਕਟ ਜਾਂ ਬਾਸਕਿਟਬਾਲ 'ਚੋਂ ਇੱਕ ਪਸੰਦ ਹੈ, ਵਾਲੀਬਾਲ ਨਹੀਂ ਪਸੰਦ, ਤਾਂ ਆ ਚੀਜ਼ ਰੋਂਗ ਹੋਊਗੀ। ਨੈਕਸਟ ਦੇਖੋ, ਲਾਸਟ ਕੁਐਸਚਨ, ਵਿੱਚ ਆਫ ਦਾ ਫੋਲੋਇੰਗ ਕੰਬੀਨੇਸ਼ਨ ਆਫ ਦਾ ਸਪੋਰਟ ਰੀਪ੍ਰਜੈਂਟ ਦਾ ਫੇਵਰੇਟ ਸਪੋਰਟਸ। ਹਾਂਜੀ, ਆਪਾਂ ਫਾਇੰਡ ਆਊਟ ਕਰਨਾ ਵੀ ਇਹਨਾਂ 'ਚੋਂ ਕਿਹੜਾ ਜਿਹੜਾ ਕੰਬੀਨੇਸ਼ਨ ਹੈ ਜਿਹੜਾ ਉਹ ਕਰੈਕਟ ਕਰ ਰਿਹਾ, ਦੱਸ ਰਿਹਾ ਵੀ 8th ਕਲਾਸ ਦੇ ਬੱਚੇ ਦੀ ਫੇਵਰੇਟ ਸਪੋਰਟ ਕੀ ਹੋਏਗੀ। ਦੇਖੋ 8th ਕਲਾਸ ਦੇ ਬੱਚੇ ਨੂੰ ਇੱਕ ਤਾਂ ਫੁੱਟਬਾਲ ਪਸੰਦ ਹੈ, ਇੱਕ ਕ੍ਰਿਕਟ ਅਤੇ ਬਾਸਕਿਟਬਾਲ ਪਸੰਦ ਹੈ। ਇਹਦਾ ਮਤਲਬ ਆਪਸ਼ਨ ਨੰਬਰ 2 ਹੈ ਜਿਹੜੀ ਬਿਲਕੁਲ ਕਰੈਕਟ ਆਪਸ਼ਨ ਬਣ ਗਈ, ਵੀ ਇੱਕ ਤਾਂ ਉਹਨੂੰ ਕ੍ਰਿਕਟ ਪਸੰਦ ਹੈ ਅਤੇ ਇੱਕ ਉਹਨੂੰ ਬਾਸਕਿਟਬਾਲ ਪਸੰਦ ਹੈ। ਨੋ ਡਾਊਟ ਆਪਾਂ ਨੂੰ ਇਹ ਗੱਲ ਨਹੀਂ ਕਲੀਅਰ ਹੋਈ ਵੀ ਈ ਅਤੇ ਜੀ ਦੇ ਵਿੱਚੋਂ ਕ੍ਰਿਕਟ ਅਤੇ ਬਾਸਕਿਟਬਾਲ ਪਸੰਦ ਕਿਸ ਨੂੰ ਹੈ, ਲੇਕਿਨ ਇਹ ਗੱਲ ਤਾਂ ਕਲੀਅਰ ਹੋ ਗਈ ਨਾ ਵੀ ਕ੍ਰਿਕਟ ਅਤੇ ਬਾਸਕਿਟਬਾਲ 8th ਕਲਾਸ ਦੇ ਬੱਚੇ ਨੂੰ ਪਸੰਦ ਜ਼ਰੂਰ ਹੈ, ਕਿਉਂਕਿ ਇਹ ਚੀਜ਼ ਇੱਥੋਂ ਹੀ ਕਲੀਅਰ ਹੋ ਰਹੀ ਸੀ। ਠੀਕ ਹੈ ਜੀ, ਆ ਆਪਣਾ ਅੱਜ ਦਾ ਪਜ਼ਲ ਸੀਗਾ, ਪਜ਼ਲ ਨੰਬਰ 1। ਤੁਸੀਂ ਇਸ ਨੂੰ ਟਰਾਈ ਕਰਨਾ, ਅਗਰ ਇੱਕ ਵਾਰੀ ਨਾ ਬਣੇ ਤਾਂ ਦੂਸਰੀ ਵਾਰੀ ਜ਼ਰੂਰ ਟਰਾਈ ਕਰਨਾ। ਠੀਕ ਹੈ ਜੀ, ਥੈਂਕ ਯੂ ਸੋ ਮੱਚ ਇਸ ਵੀਡੀਓ ਨੂੰ ਸੁਣਨ ਦੇ ਲਈ।